सत श्री अकाल डॉक्टर सुलोक सिंह चंडीगढ़ तो फिर हाजिर हुए हैं आज बड़ी अच्छी खबर लेके कि इसराइल ने मोनोक्लोनल एंटीबॉडी बना लेती है। इसका मतलब की होंगे तुम्हें मैं समझाऊंगा वेरवे के नाल। पूरी वीडियो देखो मेरी शेयर करो वध तो वध तो कर दियो हो अज फिर कर दियो क्योंकि अच्छी खबर है तो बहुत अच्छी लगेगी तुहानू। ते तुहानू मैं चीज समझाना कि अजकल जो इलाज चल रहा है इंडिया के चल रहा है प्लाज्मा थेरेपी। हुण इह प्लाज्मा थेरेपी की हुंदी है ते मोनोक्लोनल एंटीबॉडी थेरेपी की हुंदी है इहदा फर्क जानना तुहाडे वास्ते बहुत जरूरी है। जिहड़ी प्लाज्मा थेरेपी हैगी है प्लाज्मा थेरेपी का मतलब यह हुंदा है कि जिहड़ा मरीज संक्रमित हो गया जिहड़ा मरीज बन चुकिया है करोना तो वह जिहड़ा मरीज हैगा वह खुद फाइट करके ठीक हुंदा है। 100 दे विचों दी 97 बंदे या 96 बंदे ठीक हो रहे हैं उन्होंने बॉडी दे विच एंटीबॉडीज बन रही ने और एंटीबॉडीज जिहड़ियां बना रहे ने वह की हुंदा है कि जिहड़ा वह करोना हुंदा है ना करोना दे करोना का जो हिस्सा चिपकता है सैल नूं जाके वह चिपक जांदियां ने। एंटीबॉडीज जिहड़ियां हुंदियां ने वाई शेप दियां हुंदियां ने, मैं निशान पाया अपनी उंगलां ते वाई शेप दियां हुंदियां ने, ठीक है जी। तो जिहड़ा करोना हुंदा है उहदी भी एक स्पाइक हुंदी है ते तुसीं ऐ समझ लो कि आ वाई है ते ऐ चक चिपक गई उहनूं, इस तरह नहीं समझोगे तो ऐ समझो कि आ वाई है, ठीक है जी, आ एंटीबॉडी है, आ करोना की स्पाइक सी ते आ देखो विच फसा लिया उहनूं, इहदे विचकार जिथे स्पाइक्स हुंदियां ने इह फसा लिया उहनूं, देखो ध्यान नाल देखो। तो यह वाई एंटीबॉडी है तो चिट्टा वाला करोना है, करोना का हिस्सा है। तो यार तुम समझा वास्ते बनाया सीगा फिगर ते तो मैं हो चीज समझाना कि जब बंदा ठीक हो जाता है तो उहदे विचों दी एंटीबॉडीज बन जांदियां ने। गवर्नमेंट की कर रही है उस पेशेंट नूं रिक्वेस्ट करके उहदे खून लैके एंटीबॉडीज कढ के उस चों वह चार बंदियां नूं दित्ती जांदी है। एक बंदा चार बंदे नूं ठीक करन दी कोशिश कर सकता है, उहदे वास्ते उहदे कोल खून इन्ना ही हुंदा है एक टाइम दे विच। उह जिहड़ा बंदा बीमार है जिहदा बंदा बीमार है उहदे कोल एंटीबॉडीज नहीं हैगियां, इहदा मतलब उहदा बीमार उह क्यों होया ज्यादा, या तो इम्यूनिटी वीक हैगी है उहनूं या उहनूं कोई शुगर की बीमारी है या होर जिहड़ियां किडनी कुडनी दी लंबी चौड़ियां दी बीमारियां हुंदियां ने इम्यूनिटी वीक करके उह अपनी एंटीबॉडीज नहीं बना पा रहा। तो एंटीबॉडीज कित्थे बनदियां ने, स्पलीन च बनदियां ने, लैफ्ट साइड ते हुंदी है साडे स्टमक दे साइड ते खब्बे पासे ते लैफ्ट साइड ते हुंदी है। तो जी एंटीबॉडीज उन्हां विच घट बन रही है तो इस करके वह ज़्यादा बीमार हो गए ने। हुण जिहड़े बंदे ठीक हो गए ने उन्हां दा खून कढ के एंटीबॉडीज कढ के जो बीमार बंदियां विच पाई जांदियां ने तां कि वह एंटीबॉडीज करोना नूं इस तरीके दे नाल फड़ सकन, इस तरीके नाल फड़ सकन ते उहदा जिहड़ा लोड़ है, जिहड़ा लोड़ है करोना दा वह घट जावे। ਉਹ ਬੰਦਾ ਬੰਦਾ ਬਣਾ ਰਿਹਾ ਬਾਹਰੋਂ ਹੋਰ ਪਾਤੀਆਂ ਸੇਮ ਇਹਨੂੰ ਫੜ। ਐਂਟੀਬੋਡੀ ਜਿਹੜੀ ਹੁੰਦੀ ਹੈ ਇੱਕ ਬਿਮਾਰੀ ਦੇ ਖਿਲਾਫ ਇੱਕ ਐਂਟੀਬੋਡੀ ਹੁੰਦੀ ਹੈ, ਯਾਦ ਰੱਖਿਓ ਹਰ ਬਿਮਾਰੀ ਦੀ ਅਲੱਗ ਐਂਟੀਬੋਡੀ ਹੁੰਦੀ ਹੈ। ਜਿਹੜਾ ਹੈਪੇਟਾਈਟਿਸ ਬੀ ਹੈ ਉਹਦੀ ਐਂਟੀਬੋਡੀ ਅਲੱਗ ਹੈ, ਹੈਪੇਟਾਈਟਿਸ ਸੀ ਦੀ ਅਲੱਗ ਹੈ, ਹਰ ਬਿਮਾਰੀ ਦੀ ਐਂਟੀਬੋਡੀ ਅਲੱਗ ਹੈ। ਸਾਡੀ ਬੋਡੀ ਦੇ ਵਿੱਚ ਇਮਿਊਨ ਸਿਸਟਮ ਹੁੰਦਾ, ਲਿੰਫੋਸਾਈਟ ਬਣਾਉਂਦੇ ਨੇ, ਬੀਟਾ ਲਿੰਫੋਸਾਈਟ ਸੈਲਸ ਕਹਿੰਦੇ ਇਹਨੂੰ। ਅਤੇ ਬੇਸਿਕਲੀ ਮੋਟਾ ਮੋਟਾ ਸਮਝੋ ਕਿ ਐਂਟੀਬੋਡੀਜ਼ ਜਿਹੜੀਆਂ ਹੁੰਦੀਆਂ ਨੇ ਇਹ ਸਾਨੂੰ ਬਿਮਾਰੀ ਤੋਂ ਬਚਾਉਂਦੀਆਂ ਨੇ, ਮੋਟੀ ਮੋਟੀ ਗੱਲ। ਅਤੇ ਮੈਂ ਆਹ ਕਰੋਨਾ ਫੜਿਆ ਹੋਇਆ ਇਹ ਐਂਟੀਬੋਡੀ ਦੇ ਨਾਲ, ਠੀਕ ਹੈ ਜੀ। ਹੁਣ ਇਹ ਐਂਟੀਬੋਡੀ ਜਿਹੜੀ ਹੈਗੀ ਹੈ ਅਸੀਂ ਠੀਕ ਬੰਦੇ ਤੋਂ ਕੱਢੀ ਅਤੇ ਇੱਕ ਜਿਹੜਾ ਬਿਮਾਰ ਬੰਦਾ ਸੀਗਾ ਉਹ 'ਚ ਪਾਈ ਤਾਂ ਕਿ ਉਹਨੂੰ ਹੈਲਪ ਮਿਲ ਜਾਵੇ ਕਿ ਉਹ ਕਰੋਨਾ ਦੇ ਨੰਬਰਸ ਨੂੰ ਘਟਾ ਸਕੇ, ਉਹ ਥੋੜ੍ਹਾ ਦਿਨ ਹੋਰ ਜੀ ਲਵੇ ਅਤੇ ਉਹਦੀ ਬੋਡੀ ਐਂਟੀਬੋਡੀ ਖੁਦ ਬਣਾਵੇ। ਐਂਟੀਬੋਡੀ ਉਹਦੀ ਬੋਡੀ ਨੂੰ ਬਣਾਉਣੀ ਪਏਗੀ ਤਾਂ ਹੀ ਜਾ ਕੇ ਉਹ ਠੀਕ ਹੋਏਗਾ ਅਲਟੀਮੇਟਲੀ। ਪਰ ਇਹ ਤਾਂ ਹੱਲ ਨਹੀਂ ਨਾ ਬਣਿਆ ਫਿਰ ਕਿ ਕਿੰਨੀ ਕੁ ਐਂਟੀਬੋਡੀ ਪਾਵਾਂਗੇ। ਉਹ ਜਿਹੜਾ ਬੰਦੇ ਦਾ ਖੂਨ ਕੱਢ ਕੇ ਅਸੀਂ ਬਣਾਈਆਂ ਅਤੇ ਉਹ ਬੰਦੇ ਦਾ ਦੁਬਾਰਾ 10 ਦਿਨ ਤੱਕ ਉਹਦੇ ਸਰੀਰ ਦੇ ਵਿੱਚ ਵੀ ਐਂਟੀਬੋਡੀਆਂ ਜ਼ੀਰੋ ਹੋਣ ਤੋਂ ਬਾਅਦ ਵਧਣਗੀਆਂ ਹੌਲੀ ਹੌਲੀ। ਉਹ 10-12 ਦਿਨ ਦੇ ਬਾਅਦ ਨੋਰਮਲ ਹੋਏਗਾ ਅਤੇ ਉਹਦੀ ਐਂਟੀਬੋਡੀਜ਼ ਬਾਅਦ 'ਚੋਂ ਬਣਨਗੀਆਂ ਅਤੇ ਉਹਨੂੰ ਫਿਰ ਦੁਬਾਰਾ ਯੂਜ਼ ਕਰਨ ਵਾਸਤੇ 2 ਹਫ਼ਤੇ ਲੱਗ ਸਕਦੇ ਆ। ਡੋਨਰਸ ਘੱਟ ਨੇ, ਠੀਕ ਹੈ, ਉਹ ਵੀ ਮਰਜ਼ੀ ਹੈ ਬੰਦੇ ਦੀ ਖੂਨ ਦਵੇ ਨਾ ਦਵੇ, ਬਾਕੀ ਡੋਨਰਸ ਘੱਟ ਨੇ ਅਤੇ ਇਸ ਕਰਕੇ ਇਹ ਹੱਲ ਟੈਂਪਰੇਰੀ ਹੈ ਜੋ ਸੂਬਾ ਸਰਕਾਰ ਕਰ ਰਹੀ ਹੈ, ਆਪਣੀ ਪੰਜਾਬ ਦੀ ਕਰ ਰਹੀ ਹੈ ਅਤੇ ਦਿੱਲੀ ਵਾਲੀ ਸਰਕਾਰ ਵੀ ਕਰ ਰਹੀ ਹੈ। ਅਤੇ ਇਸ ਕਰਕੇ ਇਸ ਦੇ ਉੱਤੇ ਇਹ ਟਾਈਮ ਬੀਂਗ ਫਿਲਹਾਲ ਦਾ ਜਿਹੜਾ ਹੱਲ ਹੈ ਉਹ ਇਹੀ ਹੈ। ਅਤੇ ਇਹਦਾ ਹੁਣ ਮੇਨ ਹੱਲ ਕੀ ਹੋਏਗਾ, ਜਿਹੜਾ ਇਜ਼ਰਾਈਲ ਨੇ ਕੀਤਾ ਹੈ ਉਹਨੇ ਕੀਤਾ ਹੈ ਮੋਨੋਕਲੋਨਲ ਅਤੇ ਐਂਟੀਬੋਡੀਜ਼ ਬਣਾਈਆਂ ਨੇ। ਮੋਨੋਕਲੋਨਲ ਮਤਲਬ ਹੋ ਗਿਆ ਕਿ ਕੋਈ ਐਸੀ ਚੀਜ਼ ਹੋਵੇ, ਜਿਸ ਤਰ੍ਹਾਂ ਆਹ ਮੈਂ ਕੱਢ ਦਿੰਦਾ ਕਰੋਨਾ ਨੂੰ, ਠੀਕ ਹੈ ਜੀ, ਆਹ ਐਂਟੀਬੋਡੀ ਹੈ, ਇਹ ਮੋਨੋ ਹੈ, ਇੱਕ ਐਂਟੀਬੋਡੀ ਮੈਨੂੰ ਆਹ ਚਾਹੀਦੀ ਜਿਹਦੇ ਵਿੱਚ ਆਹ ਵਿਚਕਾਰ 2 ਬਣੇ ਹੋਣ, ਇਹ ਕਰੋਨਾ ਨੂੰ ਜਾ ਕੇ ਫੜੇਗੀ। ਇਹਦੇ ਵਿੱਚ ਵੀ ਦੇਖੋ 2 ਬਣੇ ਸੀ ਨਾ, ਅਤੇ ਇਹਦੇ ਵਿੱਚ ਵੀ 2 ਹੈਗੇ ਨੇ। ਅਤੇ ਐਸੀ ਐਂਟੀਬੋਡੀ ਚਾਹੀਦੀ ਹੈ ਮੈਨੂੰ ਜਿਹਦੇ ਵਿੱਚ ਇਸ ਤਰ੍ਹਾਂ ਦੀ ਸ਼ੇਪ ਹੋਵੇ, ਠੀਕ ਹੈ। ਹੁਣ ਉਹ ਕਿਸ ਤਰ੍ਹਾਂ ਬਣੇਗੀ, ਦਿਮਾਗ ਲਾਓ ਆਪਣਾ, ਚਲੋ ਤੁਸੀਂ ਦਿਮਾਗ ਲਾਓ, ਦੇਸੀ ਦਿਮਾਗ ਲਾਓ ਕਿਸ ਤਰ੍ਹਾਂ ਬਣੇਗੀ। ਡਾਕਟਰ ਤਾਂ ਕਰਦੇ ਹੀ ਨਹੀਂ ਕੰਮ, ਤੁਹਾਨੂੰ ਮੈਂ ਸਮਝਾਉਂਦਾ ਹੈ। ਉਹਨਾਂ ਨੇ ਕੀ ਕੀਤਾ ਕਿ ਇਹ ਜਿਹੜਾ ਕਰੋਨਾ ਸੀਗਾ ਇਹ ਕਿਸੇ ਜਾਨਵਰ ਦੇ ਵਿੱਚ, ਵੈਸੇ ਰੈਟ ਨੂੰ ਪਕੜਦੇ ਆ ਪਹਿਲੇ, ਉਸ ਤੋਂ ਬਾਅਦ ਇਹ ਮੰਕੀ 'ਤੇ ਆਉਂਦਾ ਹੈ, ਅਤੇ ਰੈਟ ਨੂੰ ਉਹ ਕਰੋਨਾ ਦੇ ਨਾਲ ਉਹਨੂੰ ਵਾਇਰਸ ਨੂੰ ਉਹਨੂੰ ਪਾ ਦਿੱਤਾ ਜਾਂਦਾ, ਠੀਕ ਹੈ। ਉਹਦੀ ਸ਼ਹਾਦਤ ਜ਼ਰੂਰੀ ਹੈ ਬੰਦੇ ਦੀ ਬਚਾਉਣ ਵਾਸਤੇ, ਕਿਉਂਕਿ ਸਾਰੇ ਰਿਸਰਚ ਐਨੀਮਲਸ 'ਤੇ ਹੁੰਦੀ ਹੈ।
ਤੇ ਸਾਰੇ ਉਹ ਜਿਹੜੇ ਪਾਣ ਤੋਂ ਬਾਅਦ ਉਹਦੇ ਵਿੱਚ ਕਰੋਨਾ ਵਾਇਰਸ ਚੂਹੇ ਦੇ ਪਾਣ ਤੋਂ ਬਾਅਦ ਉਹਦੇ ਵਿੱਚ ਐਂਟੀਬਾਡੀ ਬਣੇਗੀ, ਜੋ ਐਂਟੀਬਾਡੀ ਬਣੇਗੀ ਉਹ ਇਹ ਵਾਲੀ ਬਣੇਗੀ ਸੇਮ, ਉਹਨੂੰ ਵਾਇਰਸ ਤਾਂ ਸੇਮ ਹੀ ਹੈ ਨਾ, ਐਂਟੀਬਾਡੀ ਸੇਮ ਬਣੇਗੀ ਪਰ ਬਣੇਗੀ ਚੂਹੇ ਦੇ ਵਿੱਚ ਹੀ ਉਹ। ਤੇ ਜੋ ਟੈਸਟ ਕਰਦੇ ਆ ਇਹ ਉਹ ਕਿੱਥੇ ਜਾਏਗੀ, ਸਪਲੀਨ 'ਚ, ਪਿੱਤੀ 'ਚ, ਜਿਹੜਾ ਖੱਬੇ ਪਾਸੇ ਹੁੰਦਾ, ਠੀਕ ਹੈ ਜੀ, ਲੈਫਟ ਸਾਈਡ ਤੇ ਹੁੰਦਾ। ਤੇ ਉਹ ਐਂਟੀਬਾਡੀ ਜਿਹੜੀ ਸਪਲੀਨ 'ਚ ਬਣਦੀਆਂ ਨੇ, ਸਾਇੰਟਿਸਟ ਕੀ ਕਰਦੇ ਨੇ, ਉਹ ਐਂਟੀਬਾਡੀ ਨੂੰ ਟਾਣਾ ਸੁਣਿਓ ਬਾਹਰ ਕੱਢ ਲੈਂਦੇ ਨੇ। ਹੁਣ ਤੁਸੀਂ ਕਹੋਗੇ ਕਿ ਇਹ ਮਤਲਬ ਐਂਟੀਬਾਡੀ ਫਿਰ ਇਹ ਕਿਸ ਤਰ੍ਹਾਂ, ਉਹ ਗੱਲ ਤਾਂ ਉੱਥੇ ਹੀ ਆ ਗਈ ਪਲਾਜ਼ਮਾ ਥੈਰੇਪੀ ਵਾਲੀ। ਨਾ ਨਾ ਟਾਣਾ ਸੁਣੋ, ਅੱਗੇ ਸੁਣੋ ਪੂਰੀ ਵੀਡੀਓ ਮੇਰੀ, ਕਿ ਇਹ ਜਿਹੜੀ ਐਂਟੀਬਾਡੀ ਬਾਹਰ ਕੱਢਣ ਤੋਂ ਬਾਅਦ ਉਸ ਦੇ ਵਿੱਚੋਂ ਦੀ, ਜਿਹਨੂੰ ਅਸੀਂ ਬੀਟਾ ਸੈੱਲ ਕਹਿ ਦਿੰਦੇ ਹਾਂ, ਬੀਟਾ ਲਿੰਫੋਸਾਈਟਸ ਕਹਿ ਦਿੰਦੇ ਹਾਂ, ਸਪਲੀਨ 'ਚ ਪਾਇਆ ਜਾਂਦਾ ਹੈ, ਠੀਕ ਹੈ ਜੀ। ਹਰ ਜਾਨਵਰ ਦੇ ਵਿੱਚ ਸਪਲੀਨ, ਇਹ ਜੇ ਟੈਸਟ ਹੁੰਦੇ ਨੇ ਜਿਹੜੇ ਹਿਊਮਨ ਦੇ ਵਿੱਚ ਵੈਕਸੀਨ ਬਣਦੀਆਂ ਨੇ, ਇਹ ਮੈਮਲਸ ਤੋਂ ਹੀ ਬਣਦੀਆਂ ਨੇ। ਮੈਮਲਸ ਉਹਨੂੰ ਕਹਿੰਦੇ ਹੈ ਜੋ ਆਪਣੇ ਬੱਚੇ ਪੈਦਾ ਕਰਦੇ ਨੇ, ਅੰਡੇ ਨਹੀਂ ਦਿੰਦੇ ਨੇ, ਮੈਮਲਸ ਆਪਾਂ ਉਹਨੂੰ ਕਹਿੰਦੇ ਹਾਂ, ਠੀਕ ਹੈ ਜੀ। ਤੇ ਚੂਹਾ ਮੈਮਲ ਹੀ ਹੈ, ਤੇ ਚੂਹੇ ਦੇ ਵਿੱਚੋਂ ਦੀ ਜਿਹੜੀਆਂ ਐਂਟੀਬਾਡੀਜ਼ ਨਿਕਲੀਆਂ, ਤੇ ਤਾਂ ਇਹ ਚੂਹਾ ਪਕੜਦੇ ਹਾਂ ਆਪਾਂ। ਮੈਂ ਕਹਿੰਦਾ ਮਤਲਬ ਸੀਗਾ ਕਿ ਜਾਨਵਰ ਆਪਾਂ ਇਹਦੀ ਕੁਛ ਹੀ ਪਕੜ ਲਈਏ, ਚੂਹਾ ਆਪਣਾ ਮੰਕੀ ਇਹ ਦੇ ਆਰ ਮੈਮਲਸ, ਤੇ ਇਹ ਐਂਟੀਬਾਡੀ ਕੱਢਣ ਤੋਂ ਬਾਅਦ, ਇਹ ਐਂਟੀਬਾਡੀ ਕੱਢਣ ਤੋਂ ਬਾਅਦ ਹੁਣ ਅਸੀਂ ਸਾਨੂੰ ਇੱਕ ਐਸੀ ਚੀਜ਼ ਚਾਹੀਦੀ ਹੈ ਜਿਹੜਾ ਇਹਨੂੰ ਇਹਦੀਆਂ ਫੋਟੋ ਕਾਪੀਆਂ ਬਹੁਤ ਜ਼ਿਆਦਾ ਬਣਾ ਦੇਵੇ। ਤੁਸੀਂ ਦੱਸੋ ਕਿਹੜੀ ਬਿਮਾਰੀ ਲੱਗਦੀ ਹੈ ਬੰਦੇ ਨੂੰ ਜਿਹੜੀ ਉਹ ਬਿਮਾਰੀ ਬਹੁਤ ਜਲਦੀ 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 ਫੈਲ ਜਾਂਦੀ ਹੈ ਤੇ ਮੌਤ ਲੈ ਕੇ ਆਉਂਦੀ ਹੈ। ਦਿਮਾਗ ਲਾਓ ਥੋੜ੍ਹਾ ਜਿਹਾ ਕਿ ਆਦਮੀ ਇਹਨਾਂ ਨੂੰ ਕੁਛ ਨਾ ਕੁਛ ਹੋ ਜਾਂਦਾ ਹੈ। ਪੰਜਾਬ ਦੇ ਵਿੱਚ ਬਹੁਤ ਮੌਤਾਂ ਹੋ ਰਹੀਆਂ ਉਸ ਕਰਕੇ, ਉਹ ਬਿਮਾਰੀ ਹੈਗੀ ਹੈ ਕੈਂਸਰ, ਹੈ ਨਾ। ਤੇ ਸਾਇੰਟਿਸਟ ਜਿਹੜੇ ਹੈਗੇ ਨੇ ਉੱਥੋਂ ਵੀ ਕੁਛ ਨਾ ਕੁਛ ਕੱਢਦੇ ਨੇ। ਜਿਹੜਾ ਕੈਂਸਰ ਸੈੱਲ ਹੈਗਾ, ਮਾਇਲੋਮਾ ਕਹਿੰਦੇ ਜਿਹਨੂੰ, ਮਾਇਲੋਮਾ ਨੂੰ ਲੈ ਕੇ, ਕੈਂਸਰ ਸੈੱਲ ਮਾਇਲੋਮਾ ਨੂੰ ਲੈ ਕੇ ਬਾਹਰ ਇਹਦੇ ਨਾਲ ਫਿਊਜ਼ ਕੀਤਾ ਜਾਂਦਾ ਹੈ, ਠੀਕ ਹੈ ਜੀ। ਇਹਦੇ ਨਾਲ ਫਿਊਜ਼ ਕੀਤਾ ਜਾਂਦਾ ਹੈ, ਇਹਦੇ ਨਾਲ ਫਿਊਜ਼ ਕਰਨ ਤੋਂ ਬਾਅਦ ਇੱਕ ਇੱਕ ਟੈਕਨੋਲੋਜੀ ਹੁੰਦੀ ਹੈ, ਮੈਂ ਜ਼ਿਆਦਾ ਨਹੀਂ ਸਮਝਾਵਾਂਗਾ, ਆਪਾਂ ਨੂੰ ਸਮਝਣ ਦੀ ਲੋੜ ਵੀ ਨਹੀਂ ਹੈਗੀ। ਹੈਟ ਕਹਿੰਦੇ ਆ, HAT ਹੈਟ ਟੈਕਨੋਲੋਜੀ, ਉਹਦੇ ਨਾਲ ਫਿਊਜ਼ ਕੀਤਾ ਜਾਂਦਾ ਹੈ। ਉਹ ਫਿਊਜ਼ ਕਰਨ ਤੋਂ ਬਾਅਦ ਜਿਹੜੇ ਪੰਜ ਛੇ ਤਰੀਕੇ ਦੀਆਂ ਜਿਹੜੀਆਂ ਐਂਟੀਬਾਡੀਜ਼ ਬਣਦੀਆਂ ਨੇ, ਉਸ ਐਂਟੀਬਾਡੀਜ਼ 'ਚੋਂ ਇੱਕ ਐਂਟੀਬਾਡੀ ਨਿਕਲਦੀ ਹੈਗੀ ਹੈ, ਉਹ ਹੈਗੀ ਹੈ ਹਾਈਬ੍ਰਿਡੋਮਾ। ਹਾਈਬ੍ਰਿਡੋਮਾ, ਹਾਈਬ੍ਰਿਡੋਮਾ ਕੀ ਕਰਦੀ ਹੈ, ਹਾਈਬ੍ਰਿਡੋਮਾ ਦੇ ਵਿੱਚ ਆ ਵੀ ਹੈਗਾ ਤੇ ਕੈਂਸਰ ਦੀ ਜਿਹੜੀ ਕੁਆਲਿਟੀ ਹੈ ਵਧਣ ਦੀ, ਫੁੱਲਣ ਦੀ, ਦੇਖਿਆ ਨਾ ਕੋਈ ਕੈਂਸਰ ਹੁੰਦਾ ਤੇ ਪੇਟ ਫੁੱਲ ਜਾਂਦਾ, ਇੱਥੇ ਹੋ ਗਿਆ, ਇੱਥੇ ਫੁੱਲ ਜਾਂਦਾ। ਤੇ ਉਹ ਵਾਲੀ ਬਾਰ ਬਾਰ ਫੋਟੋ ਕਾਪੀ ਬਣਾਉਣ ਦੀ ਜਿਹੜੀ ਕਾਪੀ ਹੈਗੀ ਹੈ, ਉਹ ਇਸ ਐਂਟੀਬਾਡੀ ਐਂਟੀਬਾਡੀ ਦੀ ਉਹ ਉਹਦੇ ਸੈੱਲ 'ਚ ਹੁੰਦੀ ਹੈ। ਉਹ ਜਿਹੜਾ ਹਾਈਬ੍ਰਿਡੋਮਾ ਹੈ ਨਾ, ਜਿਹੜਾ ਹਾਈਬ੍ਰਿਡੋਮਾ ਨੂੰ ਉਹਨੂੰ ਤਰੀਕੇ ਨਾਲ ਐਕਸਟ੍ਰੈਕਟ ਕੀਤਾ ਜਾਂਦਾ ਹੈ, ਬਾਹਰ ਲੈਬ ਦੇ ਵਿੱਚ ਹੁੰਦਾ ਹੈ। ਤੁਹਾਨੂੰ ਮੈਂ ਬੜੀ ਆਸਾਨ ਭਾਸ਼ਾ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਬਾਹਰ ਲੈਬ ਦੇ ਵਿੱਚ ਹੁੰਦਾ ਹੈ, ਇਹ ਲੈਬ ਦੇ ਵਿੱਚ ਬਣਨ ਤੋਂ ਬਾਅਦ ਇਹ ਚੀਜ਼ ਜਿਹੜੀ ਹੈਗੀ ਹੈ, ਅਗਰ ਇਹ ਇਨਸਾਨ 'ਚ ਪਾ ਦਿੱਤੀ ਜਾਵੇ, ਇਹ ਚੀਜ਼ ਇੱਕ ਇਹ ਐਂਟੀਬਾਡੀ ਦੇ ਨਾਲ ਇੱਕ ਹੋਰ ਜੁੜਿਆ ਹੋਇਆ ਹੈ ਇਹਦਾ ਸੈੱਲ ਹੈਬਿਡੋਮਾ, ਉਹ ਅਗਰ ਪਾ ਦਿੱਤੀ ਜਾਵੇ ਤੇ ਇਹ ਸਰੀਰ 'ਚ ਜਾ ਕੇ ਇਹਦੀਆਂ ਅਨਗਿਣਤ ਫੋਟੋਕਾਪੀ ਬਣਾ ਦੇਗਾ। ਵਾਇਰਸ ਦੀ ਐਸੀ ਅਸੀਂ ਤਾਂ ਹੀ ਫਿਰਨੀ ਹੈ ਨਾ, ਵਾਇਰਸ ਜਿੰਨਾ ਵੀ ਆ ਜਾਵੇ ਬਾਡੀ ਦੇ ਵਿੱਚ, ਜਿੰਨਾ ਵੀ ਸਾਡੀ ਬਾਡੀ 'ਚ ਆ ਜਾਵੇ, ਜਿੰਨੇ ਮਰਜ਼ੀ ਆਪਣੀ ਕਾਪੀਆਂ ਬਣਾ ਲਵੇ, ਅਸੀਂ ਇੱਕ ਟੈਕਨੋਲੋਜੀ ਜਿਹੜੀ ਹੈਗੀ ਹੈ ਇਹ ਬਣ ਚੁੱਕੀ ਹੈ ਕਿ ਕੈਂਸਰ ਸੈੱਲ ਨੂੰ ਇਹਦੇ ਨਾਲ ਜੋੜ ਕੇ ਐਂਟੀਬਾਡੀ, ਉਹ ਆਪਣੀ ਕੰਮ ਕਰ ਰਿਹਾ, ਇਹਨੇ ਆਪਣਾ ਕੰਮ ਕਰਨਾ, ਦੋਨਾਂ ਨੇ ਮਿਲ ਕੇ ਟਾਈਮ ਹੋ ਜਾਣਾ, ਆਪਣੀ ਲਾਈਫ ਵਧੇਗੀ। ਮੈਂ ਉਮੀਦ ਹੈ ਤੁਹਾਨੂੰ ਸਮਝ ਆਈ ਹੋਈ ਮੇਰੀ ਗੱਲ, ਕਿ ਇਹ ਮੋਨੋਕਲੋਨਲ ਐਂਟੀਬਾਡੀ ਕਿਹਨੂੰ ਕਹਿੰਦੇ, ਮੋਨੋਕਲੋਨਲ ਐਂਟੀਬਾਡੀ ਵੈਕਸੀਨ, ਮੋਨੋਕਲੋਨਲ ਐਂਟੀਬਾਡੀ ਵੈਕਸੀਨ, ਮੋਨੋਕਲੋਨਲ ਮਤਲਬ ਮੋਨੋ ਆਹ ਵਾਲਾ ਜਿਹੜਾ ਐਂਟੀਬਾਡੀ ਜਿਹਨੂੰ ਬਚਾ ਰਿਹਾ, ਇਹਦੀਆਂ ਕਲੋਨਲ, ਇਹਦੀਆਂ ਕਾਪੀਆਂ, ਇਹਦੀਆਂ ਨਕਲਾਂ ਬਣਾਉਣ ਵਾਲਾ ਕੈਂਸਰ ਸੈੱਲ ਦੇ ਨਾਲ ਮਿਲਣ ਕੇ ਜਿਹੜਾ ਹਾਈਬ੍ਰਿਡੋਮਾ ਬਣਦਾ ਹੈ, ਹਾਈਬ੍ਰਿਡੋਮਾ ਸਿੱਖੋ ਮਾੜੀ ਮੋਟੀ ਅੰਗਰੇਜ਼ੀ ਤੁਸੀਂ ਵੀ, ਹਾਈਬ੍ਰਿਡੋਮਾ ਜਿਹੜਾ ਬਣਦਾ ਹੈਗਾ, ਉਹ ਜਿਹੜੀ ਚੀਜ਼ ਹੈਗੀ ਹੈ ਉਹਨੂੰ ਅਸੀਂ ਕਹਿੰਦੇ ਹਾਂ ਮੋਨੋਕਲੋਨਲ ਵੈਕਸੀਨ। ਤੇ ਇਜ਼ਰਾਈਲ ਨੇ ਉਹ ਬਣਾ ਦਿੱਤੀ ਹੈ। ਇਹਦੇ ਵਿੱਚ ਕੀ ਹੋਏਗਾ ਕਿ ਜਿਹੜਾ ਵਾਇਰਸ ਹੈਗਾ, ਵਾਇਰਸ ਸਾਡੇ ਸੈੱਲ 'ਚ ਵੜ ਹੀ ਨਹੀਂ ਪਾਏਗਾ। ਕਿਉਂ? ਵਾਇਰਸ ਦਾ ਜਿਹੜਾ ਹੈਗਾ ਉਹਨੇ ਇਹਨੂੰ ਫੜ ਲੈਣਾ, ਇਹ ਸਾਡੇ ਸੈੱਲ 'ਚ ਵੀ ਚਮਕਦਾ ਜਾ ਕੇ, ਇਹ ਸਾਡੇ ਸੈੱਲ 'ਚ ਵੀ ਚਮਕ ਸਕਦਾ। ਜਦ ਜਿੰਨੇ ਇੰਨੇ ਜ਼ਿਆਦਾ ਘੁੰਮਣਗੀਆਂ ਐਂਟੀਬੋਡੀਆਂ, ਇੰਨੀਆਂ ਜ਼ਿਆਦਾ ਐਂਟੀਬੋਡੀਆਂ ਘੁੰਮਣਗੀਆਂ ਕਿ ਇਹ ਜਿਹੜਾ ਕਰੋਮਾ ਹੈਗਾ ਸਭ ਨੂੰ ਉਹਨਾਂ ਨੇ ਚਾਰੋਂ ਪਾਸੋਂ ਘੇਰ ਲੈਣਾ, ਤੇ ਅਣਗਿਣਤ ਐਂਟੀਬੋਡੀਜ਼ ਬਣਨਗੀਆਂ, ਕਿਉਂਕਿ ਉਹ ਕੈਂਸਰ ਸੈੱਲ ਦੇ ਨਾਲ ਮਿਲ ਕੇ ਉਹਨਾਂ ਨੇ ਮਿਊਟੇਸ਼ਨ ਲੈ ਕੇ ਬਣਾਇਆ ਗਿਆ। ਮੋਟੇਟਿਡ ਕੈਂਸਰ ਸੈੱਲ ਹੈ, ਉਹ ਡਿਫਰੈਂਟ ਹੁੰਦਾ ਹੈ। ਤੁਸੀਂ ਮਤਲਬ ਮੇਰੀ ਲੈਂਗੁਏਜ ਨੂੰ ਧਿਆਨ ਨਾਲ ਸਮਝੋ ਕਿ ਮੈਂ ਤੁਹਾਨੂੰ ਥੋੜ੍ਹਾ ਅਪਲਿਫਟ ਕਰ ਰਿਹਾ। ਇਹ ਚੀਜ਼ਾਂ ਕਿਸ ਤਰ੍ਹਾਂ ਬਣਦੀਆਂ ਨੇ, ਤੁਹਾਨੂੰ ਬੜੇ ਕੁਐਸਚਨ ਮੈਨੂੰ ਆਉਂਦੇ ਨੇ ਕਿ ਡਾਕਟਰ ਸਾਹਿਬ ਕੀ ਹੋਏਗਾ, ਕੀ ਇਲਾਜ ਹੋਏਗਾ, ਇਲਾਜ ਕੋਈ ਨਹੀਂ ਹੋਣਾ, ਇਹੀ ਹੋਣਾ, ਤੇ ਹੋ ਚੁੱਕਿਆ।
मैंने बहुत खुशी हुई आज सुन के, कल सुन के कि इसराइल ने ये चीज़ा बनाइया ने। मैं पूरी स्टडी की थी, मैंने पूरा फेथ है कि इसराइल होते, मैंने पूरा फेथ है क्योंकि इसराइल बहुत छोटी कंट्री है। देखो भाजी, इसराइल बहुत छोटी कंट्री है, वो अपने बच्चों को बहुत पढ़ा के रखती है, तो पढ़ाई बहुत जरूरी है पंजाब के विच, सूबे के विच। जिन्हें भी बंदे मेरी बात गल सुन रहे हैं, अपने बच्चों पहलियां ते ना पैसे लाओ, मकाना ते पैसे ना लाओ, अपने बच्चों की पढ़ाई ते लाओ। यही बच्चे वड्डे हो के ये डॉक्टर बनणगे ते ये जिंदगी नू अगे लैके जाणगे। ये पहलियां इत्थे रह जानी है, ये पहलियां नाल नहीं जानियां। पैसे जिन्ने हैगे ने अपने शरीर ते लाओ, अपनी इम्यूनिटी बढ़ाओ, जिहड़े पैसे हैगे हैं अपने बच्चों की पढ़ाई ते लगाओ। कि इसराइल छोटा जिहा सूबा, इसराइल छोटा जिहा सूबा, मैं कहना है पंजाब तो भी घट बंदे उत्थे रहिंदे हैं, कि वो सूबे ने आ वैक्सीन करती, असीं इत्थे जोर ला रहे हैं। इन्ना टेक्नोलॉजी बहुत है उत्थे, उत्थे वे ऑफ लाइफ है, आदमी की कीमत है। मैं नहीं कहता कि इंडिया इस तरह है, आई एम प्राउड इंडियन, आई एम प्राउड सिख, आई एम प्राउड पंजाबी, वो कोई चक्कर नहीं है। पर अपन सारे सारे जिन्हें पंजाब के बंदे हैं, सारे हिंदुस्तान के बंदे हैं, मिलजुल के सोचांगे, बच्चे पढ़ावांगे, एजुकेशन देवांगे बेसिक, जेडे आ अखर ने वे वे हाइब्रिडोमा मोनोक्लोनल एंटीबॉडी ये वो, सबू समझ आनी चाहिए है। ओके भाजी, उम्मीद है तुम्हें तो मेरी वीडियो अच्छी लगी होएगी। दोबारा फिर मिलते हैं, सत श्री अकाल। दोस्तों, डॉक्टर संतोख सिंह जी की इस वीडियो में ज्यादा तो ज़्यादा लाइक शेयर ते अपने ही चैनल जागो पंजाब नू सबसक्राइब जरूर कर दिओ, क्योंकि इत्थे असीं तुहाडे लई इदां दीआं वीडियोस लैके आउंदे ही रहिंदे हां। धन्यवाद।